सिद्धू मैं सियासी तौर के उत्ते नपुंसक गिणदा। दोवें कुत्ते एक दूजे को वढ़ रहे थे, भौंक रहे थे। सिद्धू ठग है, सिद्धू चोर है, सिद्धू झूठा है, सिद्धू भौंका है, पर तेरे नो छोटा चोर है। मतलब तू तू जेब कतरा है, तो बड़ा वड्डा डाकू है भी पंजाब का। मना जी कि देख रहे हो कि जड़िया की इलेक्शन हुई पहले, सब तो पहला कि नवजोत सिंह सिद्धू के इलाके को कि देख रहे हो? देखो जी, मैं तो कल भी एक गल कही थी कि नवजोत सिंह सिद्धू जिन्हों कहते ना, मैं वैसे ना वो गुस्सा कर सियासी इंपोर्टेंट जिन्हों नपुंसक कहेंदे आ, भी सियासत के तौर के उत्ते उन्होंने कोई भी गुण नहीं है। और तुसी देख ही लिया कि सिद्धू साहब की बोलबाणी करके पूरी कांग्रेस नू किनिया वड्डियां प्रॉब्लम्स आईयां। तुसी एक काम तो कोई चंगा किया हो ना, कि तुसी देखो हल्के दे विच तुसी गए हो तो बिल्कुल ही बेड़ा गर्क है, ना लोगों को पीने वाला पानी है, ना सड़कां चंगी ने। सो मतलब एडे वड्डे तुसी ताकतवर बंदे रहे हो, पंजाब सरकार दे दो नंबर दे मंत्री रहे हो, भावें दो साल ही तुसी रहे हो, उन्हां दो सालां दे विच तुहानूं हल्के दी नुहार बदलनी चाहीदी सी। जिहड़ा तुसी कहिंदे हो कि असीं पंजाब मॉडल दिखाउणा, ते तुसी ये मॉडल ईस्ट तो शुरू कर दे जिथों तुसी इलैक्शन लड़ी है। सो मैं इहदा मतलब एक रिजल्ट ही कढ दवां वी सिद्धू नूं मैं सियासी तौर दे उत्ते नपुंसक गिणदा। देखो ये बदकिस्मती है पंजाब की कि उस सीट नूं हॉट सीट बनाया गया। दोवें कुत्ते एक दूजे नूं वढ़ रहे थे, भौंक रहे थे। सारे पंजाब के मुद्दे, चाहे वह नशियां दा सीगा, चाहे वह बेअदबी दा सीगा, चाहे वह बेरोजगारी दा सीगा, चाहे वह लॉ एंड ऑर्डर दा सीगा। तुसीं शहर चला देखो कल किवें गोली चलती है, मतलब डर खौफ ही नहीं है। वह सारे मुद्दे इन्हां दोवां दी लड़ाई दे विच लोकां दा ध्यान जिहड़ा एक पासे खिंच दिता गया। और जे तुसीं तुलना कहो तो मैं बड़ी वड्डी एक वीडियो जारी की सी कि बिक्रम मजीठिया जी हुण दर्द लग रहा, तुहानूं एक परचा आया, मतलब एड्डा वड्डा पंजाब दा घाण होया, हुण बहुत पीड़ हुई है। 10 साल तुसीं वी ते लॉ एंड ऑर्डर दीआं धज्जियां उड़ाईआं ना। तो जे मैं सिद्धू नाल तेरी तुलना करां बिक्रम मजीठिया, फिर सिद्धू ठग है, सिद्धू चोर है, सिद्धू झूठा है, सिद्धू भौंका है, पर तेरे नो छोटा चोर है। मतलब तू तू जेब कतरा है, तो बड़ा वड्डा डाकू है भी पंजाब का कारोबार तबाह किया, पंजाब का लॉ एंड ऑर्डर तबाह किया, पंजाब की जवानी का घाण किया, पंजाब के बच्चों नशे के उत्ते लाया। सो फर्क बड़ा वड्डा सीगा। देखो जी, ये टाइम वो सीगा कि 5 पार्टी इलैक्शन लड़ रही सी। मेरा ख्याल कोई पत्रकार भी लड़ना चाहता तो टिकटां तो ऐतकी इस तरह सीगा भी मतलब सेल लगी सी कि कई ने पार्टी बदल के टिकटां ले लिया, कई ने साल का राशन वंड के टिकटां ले लिया, कई ने पैसे दे के टिकटां ले लिया। किहड़ी पार्टी ने ऑफर नहीं सी कीती, बट मेरा एक शर्त है कि जो गल कह दित्ती उहदे उत्तों फिर आना जाए। मैं हमेशा ही एक गल कही सी कि जिहड़ी पार्टी चोन मैनीफेस्टो का सोर्स दस दूगी मैं उन्होंने ज्वाइन कर लूँगा। और बदकिस्मती है कि पंजां दे विचों सोर्स ही किसी ने नहीं दस्या। कोई 2000 रुपया दे रहा, कोई 5000 रुपया मतलब लेडीज़ नूं दे रहा, कोई इस तरह दीआं सहूलतां दा ऐलान किया जा रहा, वह पूरियां कित्थे हुंदियां नज़र आउंदियां ने। मतलब पंजाब इस वेले वेंटीलेटर ते है, पंजाब दे सिर ते इन्ना करजा है, 1500 करोड़ रुपया मंथली व्याज जा रहा पंजाब दे कोलों। फिर इहो जे फेक, मेरा यह मनना है, तुसीं देखो पॉलिटिशियन अपनी गल तो फिरदे किवें ने। चोन मैनीफेस्टो च सारियां पार्टीज़ ने बहुत बहुत वड्डे वादे कीते, होना की है असूलन। तो जो तुसी चोन मैनीफेस्टो बनाया वो जदों तुहाडी सरकार बनती और 3 महीने दे विच इंप्लीमेंट होना चाहिए, लागू होना चाहिए। पर पॉलिटिशियन ने ना मतलब इन्हां नूं कोई पुछ गिछ नहीं हैगी, ना तुसी इहदे उत्ते कोई PIL पा सकते हो, ना इलैक्शन कमीशन इहनूं पुछ सकदा। यह की करनगे कि 4.5 साल पंजाब नूं शदाई बनाउणगे जिहड़ी भी पार्टी आ गई पंजां दे विचों। अखीरले 3 महीने रह जाणगे ते उस दौरान ये चोन मैनीफेस्टो अपना पूरा करन दी कोशिश करनगे, मतलब गोंगलुआं तों मिट्टी झाड़दे ने। सो इहो जिहा सुहिरद होना चाहिए जो भी तुसी वादे करदे हो। और देखो मेरा मेरी एक अपनी निजी रह है, मतलब हो सकता मैं ठीक ना भी होवां, मेरा यह मनना है कि देश दे विच ते सूबे दे विच, हर सूबे दे विच साल च एक एक वारी तुहाडा बजट आउंदा है। मैं मेरा यह कहना चाहुंदा मैं कि बजट आउणा ही नहीं चाहीदा। बजट हमेशा जिहड़ा तुहाडा इंस्टेंट आइटम दे उत्ते जिहड़ियां तुहानूं मौजूदा हालातां ते की लोड़ है उहदे ते आउणा चाहीदा। तुहाडा चोन मैनीफेस्टो ही तुहाडा बजट होना चाहीदा कि आह असीं वादे कीते सी ते इहनूं असीं पूरा करांगे। पर उहदे उत्ते कोई गौर नहीं कीता जांदा, जिवें सेल लगी हुंदी आ ना कि मैं 20 दा दिंदा, उह कहिंदा मैं 30 दा दिंदा। इस तरीके जिहड़ा मंडी बना के रखी गई है, मतलब खपखाना चलिया। और पंजाब दे हालात सुधरने चाहीदे ने। और मैं तुहाडे मन च तों कहिंदा कि कोई इहो जिही सुहिरद सरकार आउणी चाहीदी है
ਸਾਨੂੰ ਬੋਲਣ ਦਾ ਮੌਕਾ ਹੀ ਨਾ ਮਿਲੇ। ਨਵਜੋਤ ਸਿੰਘ ਸਿੱਧੂ ਦੇ ਮਾਡਲ ਨੂੰ ਕਿਦਾਂ ਦੇਖ ਰਹੇ ਹੋ? ਮੈਂ ਤਾਂ ਦੱਸਿਆ ਜੀ, ਈਸਟ ਹਲਕੇ ਦਾ ਮਾਡਲ ਹੀ ਨਹੀਂ ਉਹ ਸੈੱਟ ਕਰ ਪਾਏ ਅਤੇ ਪੰਜਾਬ ਮਾਡਲ ਉਹ ਕੀ ਸੈੱਟ ਕਰਨਗੇ? ਮਤਲਬ ਗੱਲਾਂ ਦੇ ਵਿੱਚ ਕਹਿਣੇ ਹਾਥੀ ਦੇ ਦੰਦ ਜਿਹੜੇ ਖਾਣ ਨੂੰ ਹੋਰ ਹੁੰਦੇ ਅਤੇ ਵਿਖਾਉਣ ਨੂੰ ਹੋਰ ਹੁੰਦੇ ਨੇ, ਉਹ ਸਿੱਧੂ ਸਾਹਿਬ ਦੀ ਫਿਤਰਤ ਹੈ। ਉਹਨਾਂ ਦੇ ਐਮ ਪੀ ਗੱਲ ਉਹਨਾਂ ਦੇ ਉੱਪਰ ਗੱਲਾਂ ਚੁੱਕ ਰਹੇ ਨੇ ਹੁਣ? ਮੈਂ ਐਮ ਪੀ ਸਾਹਿਬ ਨੂੰ ਸਵੇਰੇ, ਮੇਰੀ ਵੀ ਉਹਨਾਂ ਨਾਲ ਬੜੀ ਲੰਬੀ ਚੌੜੀ ਗੱਲ ਹੋਈ ਸੀਗੀ। ਮਤਲਬ ਮੈਨੂੰ ਇਹ ਪਤਾ ਲੱਗਾ ਕਿ ਐਮ ਪੀ ਸਾਹਿਬ ਨੂੰ ਉਹ ਬੜਾ ਊਲ ਜਲੂਲ ਅਤੇ ਬੜਾ ਮੰਦਾ ਜਿਹੜਾ ਗੰਦਾ ਬੋਲੇ ਸੀਗੇ, ਅਤੇ ਮੈਂ ਐਮ ਪੀ ਸਾਹਿਬ ਨੂੰ ਕਿਹਾ ਸੀਗਾ ਵੀ ਹੁਣ ਇਲੈਕਸ਼ਨ ਲੰਘ ਗਈ ਹੈ, ਤੁਹਾਨੂੰ ਉਸੇ ਦੇਣੀ ਗੱਲ ਅਤੇ ਤੁਹਾਨੂੰ ਕੋਈ ਮੌਕੇ 'ਤੇ ਕਰੇ ਤਾਂ ਬੰਦਾ ਉਹਦੇ ਗਲ ਪੈ ਜਾਣਾ ਚਾਹੀਦਾ ਵੀ ਯਾਰ ਤੂੰ ਮਾੜਾ ਚੰਗਾ ਬੋਲਣ ਵਾਲਾ ਕੌਣ ਨਾ ਤੂੰ, ਮਤਲਬ ਥੋੜ੍ਹਾ ਜਿਹਾ ਤੁਹਾਨੂੰ ਉਸ ਵੇਲੇ ਹੀ ਜਵਾਬ ਦੇਣਾ ਚਾਹੀਦਾ। ਅੱਜ ਉਹਨਾਂ ਨੇ ਦੱਸਿਆ ਕਿ 20 ਤਰੀਕ ਤੱਕ ਮੇਰੀ ਕੋਈ ਪਾਰਟੀ ਨਾਲ ਕਮਿਟਮੈਂਟ ਸੀ, ਔਰ ਮੈਂ ਅੱਜ ਵੀ ਗੁਰਜੀਤ ਔਜਲਾ ਨੂੰ ਇਹ ਗੱਲ ਕਹੀ ਹੈ ਕਿ ਇੰਨਾ ਕੁ ਕਿਹਾ ਨਹੀਂ, ਫਿਰ ਜਿੱਦਾਂ ਰੱਜ ਕੇ ਜਲੂਸ ਕੱਢੋ ਜੇ ਮਤਲਬ ਉੱਦਾਂ ਉੱਦਣ ਇਹ ਬੋਲਿਆ, ਅਤੇ ਮਿੱਠੀਆਂ ਮਿੱਠੀਆਂ ਛੁਰੀਆਂ ਮਤਲਬ ਕਿਸੇ ਨੂੰ ਫੁੱਲ ਮਾਰ ਕੇ ਗਾਲ ਕੱਢਣੀ, ਉਹ ਮੇਰੀ ਫਿਤਰ 'ਚ ਨਹੀਂ ਨਾ ਹੈਗਾ ਵੀ ਮਾਰਨਾ ਤਾਂ ਫਿਰ ਇੱਟ ਮਾਰੋ ਉਹਨੂੰ, ਉਹ ਚੱਜ ਸਵਾਦ ਨਾ ਵੀ ਉਹਦਾ ਮੂੰਹ ਮੱਥਾ 'ਤੇ ਪਾਟੇ ਨਾ। ਸੋ ਇਹੋ ਜਿਹਾ ਜੇ ਤੁਹਾਨੂੰ ਲੱਗਦਾ ਉਹ ਗਲਤ ਹੈ ਤਾਂ ਆਪਣੀ ਪਾਰਟੀ ਨੂੰ ਕਹਿ ਕੇ ਇੱਕਦਮ ਉਹਦੇ ਖਿਲਾਫ ਤੁਹਾਨੂੰ ਮੋਰਚਾ ਖੋਲ੍ਹਣਾ ਚਾਹੀਦਾ। ਮੈਂ ਕਿੱਦਾਂ ਦੇਖ ਰਹੇ ਹੁਣ, ਕਿਉਂਕਿ ਹਰ ਇੱਕ ਪਾਰਟੀ ਦੇ ਪੰਜਾਬ ਦੇ ਵਿੱਚ ਗਰੰਟੀ ਦੇ, ਤੁਸੀਂ ਕਿਹੜੀ ਪਾਰਟੀ ਨੂੰ ਦੇਖ ਰਹੇ ਹੋ ਕਿ ਕਿਹੜੀ ਪਾਰਟੀ ਬਣੀ ਚਾਹੀਦੀ ਪੰਜਾਬ ਦੇ ਵਿੱਚ? ਦੇਖੋ, ਪੰਜਾਬ ਨੂੰ ਸੋਰਸ ਚਾਹੀਦੇ ਨੇ, ਪੰਜਾਬ ਦਾ ਜਿਹੜਾ ਰੈਵਨਿਊ ਸੋਰਸ ਨੇ ਉਹ ਪੂਰੇ ਹੋਣੇ ਚਾਹੀਦੇ ਨੇ। ਮੇਰਾ ਇਹ ਮੰਨਣਾ ਹੈ ਕਿ ਜਿੰਨੇ ਵਾਅਦੇ ਕੀਤੇ ਗਏ ਨੇ ਉਹ ਪੂਰੇ, ਜੇ 5 ਸਾਲ ਉਹ ਫੈਸਿਲਿਟੀਜ਼ ਦੇਣੀਆਂ ਹੋਣ ਤਾਂ ਨਹੀਂ ਦਿੱਤੀਆਂ ਜਾ ਸਕਦੀਆਂ। ਮੈਂ ਕੱਲ੍ਹ ਵੀ ਇੱਕ ਪੋਸਟਰ ਜਾਰੀ ਕੀਤਾ ਸੀਗਾ ਕਿ ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਚਾਹੀਦੀ ਹੈ ਦਵਾਈ, ਨੌਜਵਾਨਾਂ ਨੂੰ ਚਾਹੀਦੀ ਹੈ ਕਮਾਈ, ਅਤੇ ਬੱਚਿਆਂ ਨੂੰ ਚਾਹੀਦੀ ਹੈ ਪੜ੍ਹਾਈ। ਫਿਲਹਾਲ ਤਾਂ ਤੁਸੀਂ ਇਹ 3 ਚੀਜ਼ਾਂ ਦੇ ਦਿਓ ਨਾ ਸਾਨੂੰ ਫ੍ਰੀ ਦੇਣ ਨਾਲ। ਦੇਖੋ, ਜਿਸ ਘਰ ਦੇ ਬੱਚੇ ਨੂੰ ਚੰਗੀ ਸਿੱਖਿਆ ਮਿਲਣੀ ਸ਼ੁਰੂ ਹੋ ਜਾਏਗੀ, ਫ੍ਰੀ ਦੇ ਵਿੱਚ ਮਿਲਣੀ ਸ਼ੁਰੂ ਹੋ ਜਾਏਗੀ, ਤਾਂ ਮੇਰਾ ਖਿਆਲ ਆ ਉਹਨੂੰ ਹੋਰ ਜਿਹੜੇ ਤੁਹਾਡੇ ਆ 1000-1000 ਪੈਨਸ਼ਨ ਦਿੰਦੇ ਹੋਏ, ਉਹਦਾ ਖਰਚਾ ਬਚ ਸਕਦਾ। ਲੋਕ ਪ੍ਰਾਈਵੇਟ ਸਕੂਲ ਲੁੱਟਦੇ ਨੇ 30-40 ਸਾਲ ਦੀ ਏਜ ਤੋਂ ਬਾਅਦ, ਇੰਨੇ ਅਸੀਂ ਮਤਲਬ ਮਸਾਲੇ ਖਾਂਦੇ ਹਾਂ, ਜਿਹੜਾ ਕੀਟਨਾਸ਼ਕ ਵਾਲੀਆਂ ਫਸਲਾਂ ਦਾ ਖਾਂਦੇ ਹਾਂ, ਅਨਾਜ ਖਾਂਦੇ ਹਾਂ, ਤੁਹਾਨੂੰ ਬਿਮਾਰੀਆਂ ਲੱਗਣੀਆਂ ਅੱਜ ਕੱਲ੍ਹ 40 ਸਾਲ ਤੋਂ ਬਾਅਦ ਸ਼ੁਰੂ ਹੋ ਜਾਂਦੀਆਂ ਨੇ। ਉਹ ਜਿਹੜਾ ਮੈਡੀਕਲ ਸੁਧਾਰ ਤੁਹਾਡਾ ਹੋਣਾ ਚਾਹੀਦਾ, ਅਤੇ ਮੇਰਾ ਖਿਆਲ ਉਹ ਪੈਨਸ਼ਨ ਲੋਕਾਂ ਨੂੰ ਵਿੱਚ ਹੀ ਆਜੂਗੀ, ਔਰ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਕਮਾਈ ਦੇ ਸਾਧਨ ਜਿਹੜੇ ਉਹ ਬਣਨੇ ਚਾਹੀਦੇ ਨੇ, ਵੱਡੀ ਇੰਡਸਟਰੀ ਇੱਥੇ ਆਉਣੀ ਚਾਹੀਦੀ ਹੈ, ਬਾਰਡਰ ਸਾਡਾ ਖੁੱਲ੍ਹਣਾ ਚਾਹੀਦਾ। ਇਹ 3 ਚੀਜ਼ਾਂ ਬੇਸਿਕ ਨੇ ਜਿਹੜੀਆਂ, ਇਹ ਪੂਰੀਆਂ ਹੋਣਗੀਆਂ ਅਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਸਾਰੇ ਵਾਅਦੇ ਅਸੀਂ ਫ੍ਰੀ ਝੱਕਣਾ ਬੰਦ ਕਰ ਦਿਆਂਗੇ ਵੀ ਸਾਨੂੰ ਅਨਾਜ ਚਾਹੀਦਾ, ਸਾਨੂੰ ਆਟਾ ਚਾਹੀਦਾ, ਸਾਨੂੰ ਦਾਲ ਚਾਹੀਦੀ ਹੈ। ਜਿਸ ਘਰ ਦੇ ਵਿੱਚ ਇੱਜ਼ਤ ਦੀ ਰੋਟੀ ਆਉਣੀ ਸ਼ੁਰੂ ਹੋ ਜੂਗੀ, ਤਾਂ ਇਹਨਾਂ ਕੋਲ ਫ੍ਰੀ ਲੈ ਕੇ ਕੀ ਕਰਨਾ ਅਸੀਂ? ਮਤਲਬ ਜੀ, ਲਾਸਟ ਸਵਾਲ, ਰਾਮ ਰਹੀਮ ਨੂੰ ਸੁਰੱਖਿਆ ਨੂੰ ਲੈ ਕੇ ਕਿੱਦਾਂ ਦੇਖ ਰਹੇ ਹੋ, ਕਿਉਂਕਿ ਜੈਡ ਸਕਿਉਰਟੀ ਦਿੱਤੀ ਗਈ? ਦੇਖੋ, ਮੈਂ ਕਈ ਦਫ਼ਾ ਬੋਲਿਆ ਕਿ ਜਿਹੜੀ ਮਾਫ਼ੀ ਦਿੱਤੀ ਗਈ ਹੈ ਉਹ ਇਲੈਕਸ਼ਨ ਦੇ ਦਿਨਾਂ 'ਚ ਨਹੀਂ, ਜਾਂ ਤਾਂ ਪਹਿਲਾਂ ਦਿੰਦੇ ਜਾਂ। ਦੇਖੋ, ਮਾਫ਼ੀ ਜਿਹੜਾ ਕੋਈ ਵੀ ਦੋਸ਼ੀ ਹੈ ਉਹਦਾ ਹੱਕ ਹੈ ਅਤੇ ਉਹਨੂੰ ਮਿਲਣੀ ਚਾਹੀਦੀ ਹੈ। ਲੋਕ ਇੱਥੇ ਪਾਰਸ਼ਲਟੀ ਹੁੰਦੀ ਹੈ ਕਿ ਕਈ ਜਿਹੜੇ ਸਿੱਖ ਕੈਦੀ ਨੇ ਉਹਨਾਂ ਨੂੰ ਮਾਫ਼ੀ ਨਹੀਂ ਦਿੱਤੀ ਗਈ ਅਤੇ ਉਹ ਅਜੇ ਤੱਕ ਬਾਹਰ ਨਹੀਂ ਆਉਂਦੇ। ਸੋ ਇਹੋ ਜਿਹਾ ਵੋਟਾਂ ਦੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ ਕਿ ਜਦੋਂ ਤੁਹਾਡੀਆਂ ਵੋਟਾਂ ਨੇ ਤਾਂ ਆਪਣੀ ਮਰਜ਼ੀ ਮੁਤਾਬਕ ਕਿਸੇ ਨੂੰ ਮਾਫ਼ੀ ਦੇ ਦਿਓ। ਅੱਜ ਮੈਨੂੰ ਪਤਾ ਲੱਗਾ ਕਿ ਸੁਰੱਖਿਆ ਵੀ ਦਿੱਤੀ ਗਈ ਆ, ਮੈਂ ਸੁਰੱਖਿਆ ਦੇ ਉੱਤੇ ਕੋਈ ਸਵਾਲ ਨਹੀਂ ਕਰਨਾ ਚਾਹੁੰਦਾ ਕਿ ਮੇਰਾ ਖਿਆਲ ਜੇਲ੍ਹ ਜਾਣ ਤੋਂ ਪਹਿਲਾਂ ਵੀ ਉਹਦੇ ਕੋਲ ਸੁਰੱਖਿਆ ਸੀਗਾ, ਉਹਨੂੰ ਕੀ ਅਜੇ 10 ਦਿਨ ਦੀ ਛੁੱਟੀ ਮਿਲੀ ਆ, ਪਰ ਮੇਰੇ ਮਨ 'ਚ ਸ਼ੰਕੇ ਨੇ। ਮੇਰਾ ਨਹੀਂ ਖਿਆਲ ਹੁਣ ਉਹ ਜੇਲ੍ਹ ਦੇ ਵਿੱਚ ਜਾਣਗੇ, ਉਹ ਰਾਮ ਰਹੀਮ ਹੋਣੀ ਉਹਨਾਂ ਨੂੰ ਕਿਤੇ ਜੇਲ੍ਹ ਜਾਣਾ, ਕਿਉਂਕਿ ਸਾਡਾ ਜਿਹੜਾ ਸੰਵਿਧਾਨ ਹੈ ਉਹ ਬੜਾ ਲਚਕੀਲਾ ਹੈ। ਹੁਣ ਉਹ ਕਿਸੇ ਨਾ ਕਿਸੇ ਹਸਪਤਾਲ ਦੇ ਵਿੱਚ ਦਾਖਲ ਹੋਣਗੇ, ਜਿਵੇਂ ਲਾਲੂ ਪ੍ਰਸ਼ਾਦ ਹੋ ਗਏ ਸੀਗੇ, ਚੁਟਾਲੇ ਦਾਖਲ ਹੋ ਗਏ ਸੀਗੇ, ਉਹਨੂੰ ਜੇਲ੍ਹ ਭੇਜਣਾ ਮੇਰੇ ਨਹੀਂ ਖਿਆਲ ਦੇ ਵਿੱਚ ਸਰਕਾਰ ਲਈ ਹੁਣ ਸੁਖਾਲਾ ਹੋਊਗਾ। ਇਸੇ ਨੀਅਤ ਦੇ ਨਾਲ ਉਹਨੂੰ ਬਾਹਰ ਲਿਆਂਦਾ ਗਿਆ। ਇਹ ਇਸ ਦੇਸ਼ 'ਚ ਮੈਂ ਕਹਿੰਦਾ ਨਾ ਕਿ ਮਾਪਦੰਡ ਅਸੀਂ ਸੁਣਦੇ ਹਾਂ ਕਿ ਪਾਕਿਸਤਾਨ, ਕਿ ਇੱਕ ਜਿਹੜਾ ਵਰਗ ਹੈ ਉਹ ਬਹੁਤ ਜ਼ਿਆਦਾ ਨੀਵੇਂ ਪੱਧਰ 'ਤੇ ਹੈ ਗਰੀਬ, ਔਰ ਇੱਕ ਬਹੁਤ ਉੱਚਾ ਵਿਚਕਾਰ ਮਿਡੀਓਕਰ ਹੈ। ਨਹੀਂ, ਇੱਥੇ ਵੀ ਇਹੋ ਮੈਂ ਮੰਨਦਾ ਕਿ ਜਿਹੜੇ ਵੱਡੇ ਲੋਕ ਨੇ ਉਹਨਾਂ ਲਈ ਨਾ ਕੋਈ ਕੋਰਟ ਹੈ, ਨਾ ਉਹਨਾਂ ਦੇ ਲਈ ਕੋਈ ਸੰਵਿਧਾਨ ਚੱਲਦਾ, ਉਹਨਾਂ ਦੀ ਮਰਜ਼ੀ ਦੇ ਅਕੋਰਡਿੰਗ ਜਿਹੜੇ ਉਹ ਸੰਵਿਧਾਨ ਬਣਾਏ ਜਾਂਦੇ ਨੇ, ਅਤੇ ਇੱਕ ਗਰੀਬ ਤਬਕਾ ਹੈ। ਤੁਸੀਂ ਇਹ ਇਕੱਲੇ ਰਾਮ ਰਹੀਮ ਦੀ ਕਿਉਂ ਗੱਲ ਕਰਦੇ ਹੋ? ਆ ਬਿਕਰਮ ਮਜੀਠੀਆ ਨੂੰ ਬੇਲ ਮਿਲੀ ਇਲੈਕਸ਼ਨ ਲੜਨ ਲਈ, ਇੱਥੋਂ ਕਿਸੇ ਆਮ ਬੰਦੇ ਨੇ ਕਾਗਜ਼ ਭਰੇ ਹੁੰਦੇ, ਉਹਨੇ ਪੇਪਰ ਫਾਈਲ ਕੀਤੇ ਹੁੰਦੇ MLA ਖਲੋਣਦੇ, MP ਖਲੋਣਦੇ, ਅਤੇ ਕੀ ਉਹਨੂੰ ਇੰਨੀ ਛੋਟ ਮਿਲਦੀ ਵੀ ਭਾਈ ਇਲੈਕਸ਼ਨ ਲੜ ਲਾ, ਆਪਣਾ ਪ੍ਰਚਾਰ ਕਰ ਲਾ? ਮੈਂ ਸੋ ਕਿਹਾ ਕਿ ਇਹਨਾਂ ਲੋਕਾਂ ਕੋਲ ਵੱਡੇ ਵਕੀਲ ਨੇ, ਵੱਡੇ ਸੋਰਸ ਨੇ, ਵੱਡਾ ਪੈਸਾ, ਔਰ ਇਹ ਦੋ ਤਰਫਾ ਸਾਡੇ ਦੇਸ਼ ਵੀ ਇਹ ਕਹਿਣ ਨੂੰ, ਅਸੀਂ ਵੀ ਪਾਕਿਸਤਾਨ ਵਾਂਗੂ ਸਾਡਾ ਕਾਨੂੰਨ ਚੱਲਦਾ ਕਿ ਵੱਡੇ ਬੰਦਿਆਂ ਲਈ ਹੋ ਰਿਹਾ ਔਰ ਛੋਟੇ ਬੰਦਿਆਂ ਲਈ ਹੋ ਰਿਹਾ। ਮੈਂ ਫਿਰ ਕਹਿੰਦਾ ਕਿ ਤੁਸੀਂ ਕਾਗਜ਼ ਭਰੇ ਹੁੰਦੇ ਤਾਂ ਮੈਨੂੰ ਕੋਈ ਬੇਲ ਇਲੈਕਸ਼ਨ ਦੇ ਦਿਨਾਂ 'ਚ ਸਿਰਫ ਇਲੈਕਸ਼ਨ ਮੋਟਿਵ ਲਈ ਤੁਸੀਂ ਮੈਨੂੰ ਬੇਲ ਲੈ ਕੇ ਵਿਖਾਉਂਦੇ, ਤਾਂ ਫਿਰ ਮੈਂ ਮੰਨਦਾ ਕਿ ਕਾਨੂੰਨ ਸਭ ਲਈ ਬਰਾਬਰ ਹੈ। ਬਹੁਤ ਫਰਕ ਹੈ।